हाँ जी वेलकम जी, आप सब दा पंजाबी मीठी चैनल दे उत्ते सब वीरां भैणां दा बजुर्गां दा बहुत बहुत स्वागत है जी। लैके हाजिर हाँ वीरों अज दीआं नवीआं ताज़ीआं खबरां। शुरू करदे हां अज दीआं अपडेट्स दे नाल, गल करांगे 5 नवंबर दी ते देखदे हां अज दीआं नवीआं ताज़ीआं टारिंग अपडेट्स। ते वीडियो नूं पूरी जरूर सुणिओ एंड तक तां कि तुहानूं सारी इनफॉर्मेशन जिहड़ी है जी पता लग जावे। ते बाकी जेकर चैनल ते पहली बार आउंदे चैनल तुहाडा वेलकम है, चैनल सबसक्राइब जरूर कर लिया करो ते नाल बैल आइकन जिहड़ा जरूर दब लिया करो। सो शुरू करदे हां जी अज दीआं नवीआं खबरां दे नाल। जी अज की अपनी जी पहली अपडेट आ रही हैगी जी, हैगी अज एक हैलीकॉप्टर जो क्रैश हो गया। फौजा जो इलाका पैंदा फौजा, इस इलाके अज एक हैलीकॉप्टर क्रैश होया जी। इस हैलीकॉप्टर तकरीबन 7 बंदे जिहड़े सवार सीगे ते एक छोटी बच्ची भी सीगी इहदे विच। ते जिहड़ा हैलीकॉप्टर सीगा जी अज सवेरे जिहड़ा इहने उड़ान भरी अपनी, ते उस तों बाद रडार दे सिस्टम दे विचों इह गायब हो गया ते पता नहीं लग रिहा सीगा वी कित्थे गया। उस तों कुछ समय बाद पता लगा वी ये जिहड़ा हैलीकॉप्टर जिहड़ा है जी ये फौजा इलाके दे विच क्रैश हो गया जाके। तो तुहानूं दस दईए इहदे विच एक टूरिस्ट सीगे, स्लोवेनिया दे बंदे सीगे, इह टूरिस्ट फैमिली सीगी पूरी दी पूरी। तो बैड न्यूज़ यह है वी इहदे विचों किसी दा जिहड़ा बचा नहीं हो सकिया, सारे दे सारे बंदे जिहड़े सीगे इहदे विच उहनां दी जान चली गई जिस वक्त क्रैश होया जहाज। इस तों बाद गल करदे हां अगली अपडेट दी। इटली एक टूरिस्ट कंट्री है, इत्थे बहुत लोग हर साल घूमण भी आउंदे आ। पर इस वक्त इटली विच कुछ शहर ऐसे आ जी जिन्हां विच कुछ समय पहला काफ़ी रौनक होंदी सी, काफ़ी उत्थे टूरिस्ट घूमण आउंदे सीगे, पर हुण उह शहर जिहड़े आ हौली हौली खाली हो रहे हैं। जिदा कि जिहड़ा सुरिएंतो जिहड़ा शहर पैंदा है इटली दे विच, मेन नाम इहदा सुरिएंतो आ। तो यह जिहड़ा शहर है यह एक हिस्टोरिकल जिहड़ा शहर भी मन्निया जांदा आ, पर हुण जिहड़ा लगातार इहदे विच कुछ समय तो जिहड़े टूरिस्ट दी जिहड़ी गिनती है उह लगातार घटदी जा रही है। तो ये नाल जो उत्थे जिहड़ियां दुकानां खोलियां होईयां, जिहड़े जिहड़े होटल है, जिहड़े रेस्टोरेंट है, उन्होंने लगातार नुकसान हो रहा है, क्योंकि जेकर टूरिस्ट नहीं आना तो लोगों का कामकार जिहड़ा अपने आप डाउन जिहड़ा जा रहा है। तो यह कल्ला इस शहर के नाल नहीं हो रहा, होर भी कई ऐसे शहर है जिहदे नाल ये जिहड़ा सारा कुछ इदां दे घटनावां, यानी कि इदां दे जिहड़े जिहड़े पहले रौनक जिथे ज़्यादा सी उत्थे हुण घट हो रही है पहलां दे नालों। इस तो बाद भी गल करते हैं नैक्सट अपडेट की। अगली अपनी अपडेट आ रही है जी नापोली तो। नापोली तुसीं शहर सुनिया, इटली का बहुत मशहूर शहर है, तो काफ़ी वड्डा शहर भी मन्निया जांदा आ। तो नापोली दे विच अज काफ़ी जिहड़ी आ पुलिस दे नाल लोकां दी जिहड़ी आ लड़ाई हुई है। तुहानूं दस दईए जी एक बहुत वड्डे लैवल ते अज लोकां ने उत्थे मैनीफेस्टेशन जिहड़ा कीता आ, प्रोटेस्ट कीते आ अपने, ते तकरीबन 10,000 बंदा जिहड़ा सीगा जी अज इकट्ठा होया नापोली दे विच। जिहड़ा उत्थे दा कमूने पैंदा आ जी जिहड़ा नापोली दा आ, उहदे बाहर लोकां ने इकट्ठे होकर जिहड़ा प्रदर्शन कीता आ, ते उहनां दे वल जिहड़े आ जी बोतलां वगैरह चलाईआं, पटाके वगैरह उहनां दे मारे आ कमूने दे जिहड़ियां कंधां हुंदीआं उहदे उत्ते। जिहड़ी उत्थे दी इक बैंक आ इंटीज सन पाओला, उस बैंक दे वी जिहड़े बाहर इहनां ने जिहड़ा काफ़ी खपखाना लोकां ने कीता आ, ते काफ़ी उहनां दा वी बैंकां दा वी नुकसान कीता। तो सिचुएशन जी सी आउट ऑफ कंट्रोल होंगी जा रही थी, उस तो बाद फिर होर ज़्यादा पुलिस सदी गई उत्थे, तो उन्होंने जोड़े आ सिचुएशन जोड़े आ बहुत औखे तरीके कंट्रोल के लिया दोबारा। तो ये जोड़े लोग है ये लोग इकट्ठे हुए पूरी इटली तो यह कट्ठे हुए लोग, जिदा कि तुम्हें पता है भी जो फ्राइडे फॉर फ्यूचर वास्ते कि मुहिम चलती पी पूरी दुनिया के, भी हर शुक्रवार जोड़े जिस वक्त ग्रेता जी कहती है भी इनवायरमेंट के वास्ते कट्ठे हो, तो उस वक्त काफ़ी जोड़े आ नौजवान जोड़े लोग इकट्ठे होंगे आ। तो ये इन्हों का जो प्रोटेस्ट है वह यह असं जो पैसे जोड़े अजय पे नहीं करने है, जो सारा प्रोटेस्ट होया जे लोगों के हम बिल आए हैं, तो बिल लोगों बहुत ज़्यादा आए इस बार, जिद करके लोगों के को बिल जे तारे नहीं जा रहे हैं बिजली के गैस के, जिद करके जो प्रोटेस्ट लोगों ने अज किया कह रहे भी असं जो बिल है साढ़े को पे नहीं होने है, इन्ना ज़्यादा बिल भी असं सरकार के मूहरे असं मजबूर हाँ असं पे नहीं कर सकते। तो अलावा उन्होंने कहा भी जरा यह जी लड़ाई लगी हुई है भी इन्नी महंगाई जी लगातार हो रही है, रहन का जो सा खर्चा इन्ना ज़्यादा बढ़ रहा है, तो दूजी गल सू डिसकूपे होने यानी कि सू जो अनइंप्लॉयमेंट जो इतने इटली में इन्ना ज़्यादा बढ़ रहा भी सूँ कम नहीं जरा मिलता पाया है। पहले लोगों वालों जो बिल आए थे बिलों में अग लाई गई, बिल जे साड़े गए हैं, इस तो बाद फिर होर जो प्रोटेस्ट किया गया। इस तो बाद भी गल करते हैं जी एक होर अपडेट की। अगली जी अपनी खबर आ रही है जी एक बंद के नाल घटना वापरी है। यह जो बंदा सी जिन्हें 1995 तो लैके 2008 तक अपनी नौकरी की है, उस नौकरी के जिथे नौकरी करता सी उस नौकरी के हर रोज़ तकरीबन 2.5 घंटे अपने फोन के उत्ते जो बताने पैंती सी, यानी कि 2.5 घंटे लगातार फोन के उत्ते गलबात करके इनफॉर्मेशन जी शेयर करनी पैंती सी। लगातार 13 साल इन्हें यह काम जो किया है। उस तो बाद 2008 के जो कन जो है जिन्होंने सुनना जो बंद हो गया, तो मुड़ के पता लगा भी बंद जो जी ट्यूमर हो गया है। तो रिजल्ट यह है भी जो ट्यूमर इन होया जी इन्हें फोन जो ज़्यादा चलाया आ, फोन लगातार जो फोन दिया रेडियो एक्टिव जो वेवस होंगे वो करके कन के ट्यूमर हो गया।
ਕਿਉਂਕਿ 2008 ਵਿੱਚ ਬੰਦਾ ਜਿਹੜਾ ਜੀ ਪੈਨਸ਼ਨ 'ਤੇ ਚਲੇ ਗਿਆ, ਉਸ ਤੋਂ ਬਾਅਦ ਉਹਨੂੰ ਪਤਾ ਲੱਗਾ ਵੀ ਉਹਦੀ ਪ੍ਰੋਬਲਮ ਜਿਹੜੀ ਕੰਨ ਦੇ ਵਿੱਚ ਇਹ ਪਈ ਹੈ। ਉਸ ਤੋਂ ਬਾਅਦ ਉਹ ਬੰਦਾ ਵਕੀਲ ਦੇ ਕੋਲ ਗਿਆ, ਕੋਰਟ ਦੇ ਕੋਲ ਗਿਆ, ਉਹਨੇ ਦੱਸਿਆ ਸਾਰਾ ਕੁਝ, ਜਾ ਕੇ ਟ੍ਰਿਬੂਨਲੇ ਵਿੱਚ ਅਵਸਥਾ ਵਿੱਚ ਗਿਆ। ਉਹਨਾਂ ਨੇ ਕਿਹਾ ਵੀ ਇੱਕ ਨੋਰਮਲ ਕੇਸ ਹੈ, ਵੀ ਇਹਦੇ ਨਾਲ ਕੋਈ ਲੈਣਾ ਸੰਬੰਧਿਤ ਜਿਹੜਾ ਨਹੀਂ ਗਾ। ਉਸ ਤੋਂ ਬਾਅਦ ਪਰ ਈਨੇਲ ਜਿਹੜੀ ਸੀਗੀ ਜੀ, ਉਹਨਾਂ ਨੇ ਦੁਬਾਰਾ ਫਿਰ ਤੋਂ ਜਿਹੜੇ ਇਸ ਦੇ ਉੱਤੇ ਜਿਹੜਾ ਧਿਆਨ ਦਿੱਤਾ, ਅਤੇ ਉਹਨਾਂ ਨੇ ਜਿਹੜੀ ਗੱਲ ਸੀਗੀ ਬੰਦੇ ਦੀ ਅੱਗੇ ਤੋਰੀ, ਅਤੇ ਵਕੀਲਾਂ ਤੱਕ ਇਹ ਗੱਲ ਪਹੁੰਚੀ ਆ। ਵਕੀਲਾਂ ਨੇ ਜਿਹੜੇ ਕੇਸ ਲੜੇ ਆ, ਅਤੇ ਉਹਨਾਂ ਨੇ ਇਹ ਸਾਬਤ ਕੀਤਾ ਵੀ ਜਿਹੜੇ ਫੋਨ ਦੇ ਨਾਲ, ਫੋਨ ਚਲਾਉਣ ਦੇ ਨਾਲ ਕੰਨਾਂ ਦੇ ਵਿੱਚ, ਸਿਰ ਦੇ ਵਿੱਚ, ਦਿਮਾਗ ਦੇ ਵਿੱਚ ਟਿਊਮਰ ਜਿਹੜਾ ਕ੍ਰੀਏਟ ਹੁੰਦਾ ਆ, ਮੋਬਾਈਲ ਦੀਆਂ ਰੇਂਜ ਆ, ਇਹ ਜਿਹੜੀਆਂ ਰੇਂਜ, ਇਹਨਾਂ ਉੱਤੇ ਬਹੁਤਾ ਜ਼ਿਆਦਾ ਹਲੇ ਜਿਹੜਾ ਸਰਚ ਨਹੀਂ ਕੀਤੀ ਗਈ ਹੈਗੀ, ਜਿੰਨੀ ਰਿਸਰਚ ਇਹਦੇ ਉੱਤੇ ਕਰਨੀ ਚਾਹੀਦੀ ਹਲੇ ਉੱਥੇ ਤੱਕ ਜਿਹੜੇ ਲੋਕ ਹੈ ਨਹੀਂ ਪਹੁੰਚੇ ਹੈਗੇ। ਅਤੇ ਇਹ ਕਈ ਸਾਲ ਲੱਗਣੇ ਆ ਇਹਦੇ ਇਫੈਕਟ ਸਮਝਣ ਨੂੰ, ਵੀ ਜਿਹੜੇ ਫੋਨ ਹੁਣ ਟੈਕਨੋਲੋਜੀ ਆਪਣੇ ਘਰ ਦੇ ਵਿੱਚ ਚੱਲ ਰਹੀ ਆ, ਆਪਣੇ ਘਰ ਵਾਈਫਾਈ ਚੱਲ ਰਹੀਆਂ ਆ, ਵਾਈਫਾਈ, ਮੋਬਾਈਲ ਦੇ ਸਿਮ, ਇਹ ਸਾਰੀਆਂ ਇਹਨਾਂ ਵਿੱਚ ਜਿਹੜੀਆਂ ਵੇਵਸ ਆ, ਇਹ ਸਰੀਰ ਦੇ ਉੱਤੇ ਕੀ ਅਸਰ ਕਰਨਗੀਆਂ ਆਉਣ ਵਾਲੇ ਸਮੇਂ ਵਿੱਚ ਪਤਾ ਲੱਗਣਾ ਹੁਣ। ਅਤੇ ਹੁਣ ਜਿਹੜਾ ਫੈਸਲਾ ਇਹਦੇ ਉੱਤੇ ਇਹ ਆਇਆ ਹੈ ਵੀ ਇਹਨੂੰ ਬੰਦੇ ਨੂੰ ਜਿਹੜਾ 300 ਯੂਰੋ ਜਿਹੜਾ ਮਹੀਨੇ ਦਾ ਜਿਹੜਾ ਐਕਸਟਰਾ ਦਿੱਤਾ ਜਾਵੇਗਾ ਪੈਸਾ, ਕਿਉਂਕਿ ਇਹ ਆਪਣਾ ਜਿਹੜਾ ਦਿਮਾਗ ਇਹਦਾ ਸੀਗਾ ਜੋ ਟਿਊਮਰ ਹੋਇਆ ਆ, ਇਸ ਕਰਕੇ ਹੋਇਆ, ਕੋਈ ਕੰਮ ਦੇ ਉੱਤੇ ਲੋੜ ਪੈ ਰਹੀ ਸੀ ਇਹਨੂੰ, ਸੋ ਇਸ ਕਰਕੇ ਇਹਨੂੰ 300 ਯੂਰੋ ਵਾਧੂ ਦੇਵੇਗੀ ਸਰਕਾਰ ਹੁਣ। ਫਿਰ ਆਪਾਂ ਪੈਸੇ ਦੀ ਗੱਲ ਛੱਡ ਦਈਏ, ਪਰ ਜਿਹੜੀ ਪ੍ਰੋਬਲਮ ਆ ਇਹ ਜਿਹੜੀ ਕ੍ਰੀਏਟ ਹੋਈ ਆ, ਇਹ ਜਿਹੜੀ ਕਾਫੀ ਮਾੜੀ ਗੱਲ ਹੈ, ਅਤੇ ਇਹਦੇ ਨਾਲ ਉਹਨਾਂ ਦਾ ਜਿਹੜਾ ਦਿਮਾਗੀ ਤੌਰ 'ਤੇ ਪ੍ਰੋਬਲਮ ਪਈ ਹੈ, ਅਤੇ ਇਹਦੇ ਵਾਸਤੇ ਉਹਨਾਂ ਦਾ ਹੁਣ ਰਿਸਕ ਵੀ ਜਿਹੜਾ ਬਣ ਗਿਆ ਆ। ਇਸ ਤੋਂ ਬਾਅਦ ਵੀਰ ਉਹ ਗੱਲ ਕਰਦੇ ਹਾਂ ਜੀ ਅਗਲੀ ਅਪਡੇਟ ਦੀ, ਗੱਲ ਕਰੀਏ ਪੈਨਸ਼ਨ ਦੀ। ਪੈਨਸ਼ਨ ਦੇ ਬਾਰੇ ਕੁਝ ਨਵੀਆਂ ਇਨਫੋਰਮੇਸ਼ਨ ਜਿਹੜੀਆਂ ਸਾਹਮਣੇ ਆ ਰਹੀਆਂ, ਅਤੇ ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਤੁਹਾਨੂੰ ਆਪਾਂ ਕੁਝ ਦਿਨ ਪਹਿਲਾਂ ਗੱਲ ਕੀਤੀ ਸੀਗੀ ਜਿਹੜਾ ਕੁਆਦਾ ਕੋਰਾਂ ਤੂਨ ਨੂੰ ਲੈ ਕੇ ਹੈ। 41 ਸਾਲ ਜਿਹੜਾ ਕੁਆਦਾ ਕੋਰਾਂ ਤੂਨ ਜਿਹੜਾ ਆ, ਇਹ ਇੱਕ ਇਹ ਸਰਕਾਰ ਨੂੰ ਸੋਚ ਰਹੀ ਹੈ ਵੀ ਅਸੀਂ ਇਸ ਦੇ ਉੱਤੇ ਜਿਹੜਾ ਕੰਮ ਕੀਤਾ ਜਾਵੇ, ਯਾਨੀ ਕਿ 41 ਸਾਲ ਜਿਹੜੀ ਹੈ ਜੀ ਕੰਟਰੀਬਿਊਟੀ ਜਿਹੜੀ ਹੈ ਸਫੀਸ਼ੀਐਂਟ ਆ, ਵੀ ਤੁਸੀਂ 41 ਸਾਲ ਦੀ ਆਪਣਾ ਕੰਟਰੀਬਿਊਟੀ ਉਤਾਰੀ ਆ ਇਟਲੀ ਵਿੱਚ, ਆਪਣਾ ਟੈਕਸ ਉਤਾਰਿਆ ਕੰਮ ਦਾ, ਤੁਸੀਂ ਆਪਣਾ ਕੰਮ ਜਿਹੜਾ ਛੱਡ ਸਕਦੇ ਹਾਂ। ਅਤੇ ਇਹ ਜਿਹੜਾ ਕੁਰਾਨ ਤੂਨ ਜਿਹੜਾ ਕੋਤਾ ਦੀ ਜੇਕਰ ਤੂੰ ਗੱਲ ਕਰਦੇ ਹਾਂ ਆਪਾਂ, ਇਹਦੇ ਵਿੱਚ ਇਹ ਹੁੰਦਾ ਵੀ ਤੁਹਾਡੀ ਜ਼ਰੂਰੀ ਨਹੀਂ ਹੈਗੀ ਤੁਹਾਡੀ ਉਮਰ ਜਿਹੜੀ ਹੈ ਜ਼ਿਆਦਾ ਹੋਣੀ ਚਾਹੀਦੀ ਹੈ, ਤੁਸੀਂ ਉਮਰ ਤੋਂ ਪਹਿਲਾਂ ਵੀ ਆਪਣੀ ਰਿਟਾਇਰਮੈਂਟ ਦੀ ਜਿਹੜੀ ਏਜ ਹੈ, ਫਿਜ਼ੀਕਲ ਏਜ ਹੈ, ਉਸ ਤੋਂ ਪਹਿਲਾਂ ਕੰਮ ਛੱਡ ਸਕਦੇ ਹਾਂ ਜੇਕਰ ਤੁਹਾਡਾ ਜਿਹੜਾ 41 ਸਾਲ ਦਾ ਜਿਹੜਾ ਕੰਟਰੀਬਿਊਟੀ ਆ ਉਹ ਉਤਾਰੀ ਹੋਈ ਆ। ਹੁਣ ਕਈ ਲੋਕ ਐਸੇ ਹੁੰਦੇ ਜਿਹੜੇ ਬਹੁਤ ਘੱਟ ਉਮਰ ਦੇ ਵਿੱਚ ਕੰਮ ਕਰਨ ਲੱਗ ਜਾਂਦੇ ਆ, ਉਹਨਾਂ ਨੂੰ ਫਿਰ ਰਿਟਾਇਰਮੈਂਟ ਦੀ ਉਮਰ ਜਿਹੜੀ ਹੈ ਉਹ 41 ਸਾਲ ਜਿਹੜੀ ਕੰਟਰੀਬਿਊਟੀ ਹੁੰਦੀ ਉਹਦੀ ਪਹਿਲਾਂ ਪੂਰੀ ਹੋ ਜਾਂਦੀ ਹੈ ਇੱਕ ਨੋਰਮਲ ਬੰਦੇ ਦੇ ਨਾਲੋਂ। ਪਰ ਇਹਨੂੰ ਸਮਝਣ ਦੇ ਵਾਸਤੇ ਆਪਾਂ ਥੋੜ੍ਹਾ ਵੇਟ ਕਰਨਾ ਪੈਣਾ, ਕਿਉਂਕਿ ਜਿਹੜਾ ਇਹਦਾ ਪਹਿਲੀ ਵਰਜ਼ਨ ਜਿਹੜੀ ਇਸ ਕੁਆਦਾ ਕੁਰਾਨ ਤੂਨ ਦੀ ਉਹ ਇਹ ਹੈ ਵੀ ਪਹਿਲਾਂ ਗੌਰਮੈਂਟ ਨੇ ਇਹ ਚੀਜ਼ ਜਿਹੜੀ ਫਿਕਸ ਕਰਨੀ ਹੈ ਇਹਦੇ ਨਾਲ ਵੀ ਸਰਕਾਰ 61 ਸਾਲ ਜਾਣੀ ਕਿ 61 ਸਾਲ ਦੀ ਉਮਰ ਰੱਖਦੀ ਹੈ ਜਾਂ ਫਿਰ 63 ਸਾਲ ਦੀ ਉਮਰ ਰੱਖਦੀ ਆ, ਇਸ ਬਾਰੇ ਸਰਕਾਰ ਨੇ ਹਲੇ ਸੋਚਣਾ ਆ, ਕਿਉਂਕਿ ਇਹ ਜਿਹੜਾ ਲੇਜੇ ਕੁਰਾਨ ਤੂਨ ਜਿਹੜਾ ਕੁਆਦਾ ਕੁਰਾਨ ਤੂਨ ਦੀ ਆਪਾਂ ਗੱਲ ਕਰ ਰਹੇ ਹਾਂ ਇਹਦੇ ਵਿੱਚ ਵੀ ਸਰਕਾਰ ਨੇ ਇਹ ਚੀਜ਼ ਹਲੇ ਸੋਚਣੀ ਹੈ ਵੀ ਅਸੀਂ 100 ਇੱਕ ਰੱਖਣਾ ਫਿਕਸ ਪਹਿਲਾਂ, ਇਹ ਉਮਰ ਹੁਣ 61 ਸਾਲ ਦੀ ਹੋ ਸਕਦੀ ਹੈ ਜਾਂ ਫਿਰ 63 ਸਾਲ ਦੀ ਹੋ ਸਕਦੀ ਆ ਜਾਂ ਫਿਰ 41 ਸਾਲ ਤੁਸੀਂ ਆਪਣੀ ਕੰਟਰੀਬਿਊਟ ਜਿਹੜੀ ਆ ਉਤਾਰੀ ਹੋਵੇ, 3 ਜਿਹੜੀਆਂ ਚੀਜ਼ਾਂ ਇਹਦੇ ਵਿੱਚ ਹੋ ਸਕਦੀਆਂ। 41 ਸਾਲ ਦੀ ਜਿਹੜੀ ਆ ਕੰਟਰੀਬਿਊਟ ਤੁਹਾਡੇ ਕੋਲ ਜਿਹੜੀ ਪੱਕਾ ਕੰਮ ਵਿੱਚ ਹੋਣਾ ਹੀ ਹੈ ਇਹਦੇ, ਬਾਕੀ 61 ਜਾਂ 63 ਦੇ ਵਿੱਚ ਦੋ ਜਿਹੜੀ ਸਰਕਾਰ ਲਿਮਿਟ ਚੋਇਸ ਕਰ ਸਕਦੀ ਆ, ਕਿਉਂਕਿ ਪੈਨਸ਼ਨਾਂ ਨੂੰ ਲੈ ਕੇ ਜਿਹੜਾ ਜੀ ਇੱਕ ਸਰਕਾਰ ਨੇ ਹੁਣ ਬਹੁਤ ਜਲਦ ਜਿਹੜਾ ਫੈਸਲਾ ਲੈਣਾ, ਕਿਉਂਕਿ ਅਗਲੇ ਸਾਲ ਫਿਰ ਜਿਹੜਾ ਲੇਜੇ ਫੁਰਨੇਰੋ ਆ ਉਹ ਵਾਪਸ ਆ ਰਿਹਾ ਆ, ਅਤੇ ਜੇਕਰ ਉਹ ਲੇਜੇ ਫੁਰਨੇਰੋ ਜਿਹੜਾ ਦੁਬਾਰਾ ਵਾਪਸ ਇਟਲੀ ਵਿੱਚ ਲੱਗ ਜਾਂਦਾ ਤਾਂ ਉਹਦੇ ਵਿੱਚ ਜਿਹੜੀ ਪੈਨਸ਼ਨ ਦੀ ਉਮਰ ਜਿਹੜੀ ਆ ਉਹ 67 ਸਾਲ ਦੀ ਆ, ਅਤੇ ਉਹ ਜੇਕਰ ਉਹ ਸਰਕਾਰ ਹੁਣ ਕੁਝ ਨਹੀਂ ਕਰਦੀ ਤਾਂ ਜਿਹੜੀ ਦੁਬਾਰਾ ਉਮਰ ਜਿਹੜੀ ਫਿਰ ਇਟਲੀ ਦੇ ਵਿੱਚ ਰਿਟਾਇਰਮੈਂਟ ਦੀ ਹੈ ਉਹ 67 ਸਾਲ ਦੀ ਪਹੁੰਚ ਜਾਣੀ ਆ। ਇਹ ਸਰਕਾਰ ਜਿਹੜੀ ਨਵੀਂ ਇਨਫੋਰਮੇਸ਼ਨ ਹੈ ਸਰਕਾਰ ਦੇ ਵਿੱਚ ਜਿਹੜੀ ਡਿਸਾਈਡ ਕਰਨ ਲੱਗੀ ਹੈ ਵੀ 100 ਲਈ ਕਿਹੜਾ ਰੱਖਣਾ, ਅਤੇ ਬਾਕੀ ਅੱਗੇ ਜੋ ਵੀ ਇਨਫੋਰਮੇਸ਼ਨ ਹੁੰਦੀ ਆਪਾਂ ਤੁਹਾਨੂੰ ਲਗਾਤਾਰ ਦੱਸੀ ਜਾਵਾਂਗੇ। ਇਸ ਤੋਂ ਬਾਅਦ ਜੀ ਅੱਜ ਰੋਮਾ ਦੇ ਵਿੱਚ ਅਤੇ ਮਿਲਾਨੋ ਦੇ ਵਿੱਚ ਵੀ ਕਾਫੀ ਵੱਡੇ ਲੈਵਲ 'ਤੇ ਪ੍ਰੋਟੈਸਟ ਕੀਤੇ ਗਏ ਆ, ਅਤੇ ਇਹਦੇ ਵਿੱਚ ਜਿਹੜੀ ਓਪੋਜੀਸ਼ਨ ਜਿਹੜੀਆਂ ਪਾਰਟੀਜ਼ ਆ ਜਿਹੜੇ ਉਸ ਪਾਰਟੀ ਨੂੰ ਸਪੋਰਟ ਕਰਦੇ ਓਪੋਜੀਸ਼ਨ ਵਾਲੀਆਂ ਨੂੰ, ਇਹਦੇ ਵਿੱਚ ਕੌਂਤੇ ਦੀ ਸਰਕਾਰ ਜਾਂ ਹੋਰ ਜਿੰਨੀਆਂ ਵੀ ਆ ਸੜਕਾਂ 'ਤੇ ਉਤਰੇ ਉਹਨਾਂ ਦੇ ਇਲਾਕੇ ਦੇ ਵਿੱਚ ਲੋਕ, ਅਤੇ ਇਹਨਾਂ ਨੇ ਝੰਡੇ ਲੈ ਕੇ ਅੱਜ ਜਿਹੜੀ ਲੜਾਈ ਲੱਗੀ ਹੋਈ ਆ ਯੂਕਰੇਨ ਅਤੇ ਰਸ਼ੀਆ ਦੀ ਉਸ ਦੇ ਉੱਤੇ ਪ੍ਰੋਟੈਸਟ ਕੀਤੇ ਆ, ਅਤੇ ਕਹਿ ਰਹੇ ਵੀ ਸਾਨੂੰ ਜਿਹੜਾ ਆ ਪੀਸ ਯਾਨੀ ਕਿ ਸ਼ਾਂਤੀ ਰੱਖਣ ਦੀ ਲੋੜ ਆ। ਇਸ ਤੋਂ ਇਲਾਵਾ ਵੀਰੋ ਗੱਲ ਕਰਦੇ ਹਾਂ ਅੱਜ ਦੀ ਸਰਕਾਰ ਦੀ ਨਵੀਂ ਇਨਫੋਰਮੇਸ਼ਨ ਆ ਰਹੀ ਹੈ ਮਿਲੋਨੀ ਉਹਨਾਂ ਦੇ ਵੱਲੋਂ, ਜਿਹੜੇ ਜੋਰਜਾ ਮਿਲੋਨੀ ਜਿਹੜੇ ਆ ਜੀ ਉਹ ਕਹਿ ਰਹੇ ਆ ਵੀ ਅਸੀਂ ਜਿਹੜੇ ਆ ਜੀ ਆਪਣਾ ਜੋ ਸਾਡਾ ਜਿਹੜਾ ਜੋ ਵੀ ਅਸੀਂ ਪ੍ਰੋਸੈਸ ਕਰਨਾ ਆ ਉਹ ਤਿਆਰ ਕਰ ਲਿਆ ਆਪਣਾ ਸਾਰਾ ਪ੍ਰੋਗਰਾਮ ਇਹਨਾਂ ਨੇ, ਅਤੇ ਤਕਰੀਬਨ 10 ਬਿਲੀਅਨ ਜਿਹੜਾ ਯੂਰੋ ਆ ਯਾਨੀ ਕਿ 10 ਅਰਬ ਯੂਰੋ ਜਿਹੜਾ ਆ ਉਹ ਜਿਹੜਾ ਆ ਜੀ ਇਹਨਾਂ ਨੇ ਹੁਣ ਇਸ ਸਾਲ ਦੇ ਵਿੱਚ ਇਨਵੈਸਟਮੈਂਟ ਕਰ ਦੇਣਾ ਆ, ਅਤੇ ਬਾਕੀ ਜਿਹੜਾ 20 ਅਰਬ ਜਿਹੜਾ ਹੋਰ ਆ 20 ਬਿਲੀਅਨ ਉਹ ਅਗਲੇ ਸਾਲ ਦੇ ਵਾਸਤੇ ਜਿਹੜਾ ਇਨਵੈਸਟਮੈਂਟ ਕੀਤਾ ਕਰਨਾ ਸਰਕਾਰ ਨੇ। ਟੋਟਲ ਜਿਹੜਾ ਇਹ 30 ਬਿਲੀਅਨ ਜਿਹੜਾ ਯੂਰੋ ਆ ਜੀ ਇਹ ਕਾਹਦੇ ਵਾਸਤੇ ਇਨਵੈਸਟਮੈਂਟ ਕਰਨ ਜਾ ਰਹੀ ਸਰਕਾਰ, ਇਹ ਜਿਹੜੇ ਬਿਜਲੀ ਦੇ ਬਿੱਲ ਵਧੇ ਆ ਗੈਸ ਦੇ ਬਿੱਲ ਵਧੇ ਆ ਉਹਦੇ ਵਾਸਤੇ ਇਨਵੈਸਟਮੈਂਟ ਸਰਕਾਰ ਨੇ ਕਰਨੀ ਆ, ਤਾਂ ਕਿ ਲੋਕ ਜਿਹੜੇ ਇਟਾਲੀਅਨ ਫੈਮਲੀਜ਼ ਆ ਉਹਨਾਂ ਉੱਤੇ ਖਰਚਾ
ਲੋ ਨਹੀਂ ਕਹਿ ਰਹੇ ਵੀ ਅਸੀਂ ਦੇਸ਼ ਦਾ ਜਿਹੜਾ ਹੈ ਜਿਹੜੇ ਹਾਲਤ ਹੈ ਖਰਾਬ ਨਹੀਂ ਹੋਣ ਦੇਣੀ, ਅਸੀਂ ਲਗਾਤਾਰ ਇਨਵੈਸਟਮੈਂਟ ਜਿਹੜੀ ਕਰਾਂਗੇ ਤਾਂ ਕਿ ਲੋਕ ਜਿਹੜੀ ਸਾਡੀ ਸੀ ਆਪਣੀ ਇਕਨੋਮੀ ਨੂੰ ਬਚਾ ਸਕੇ ਅਤੇ ਕ੍ਰੀਜ਼ੀ ਤੋਂ ਇਟਲੀ ਬਚ ਸਕੇ। ਇਸ ਤੋਂ ਇਲਾਵਾ ਇਹਨਾਂ ਦੀ ਜਿਹੜੀ ਯੂਰਪੀਅਨ ਯੂਨੀਅਨ ਦੇ ਮਿਨਿਸਟਰ ਜਿਹੜੇ ਵੱਡੇ ਆ ਵੋਨ ਦੇ ਲੇਨ, ਉਹਨਾਂ ਵੱਲੋਂ ਨਾਲ ਵੀ ਮੀਟਿੰਗ ਹੋਈ ਹੈ ਕਿਉਂਕਿ ਉੱਥੇ ਗਏ ਆ ਆਪਣੇ ਮਿਨਿਸਟਰ ਜਿਹੜੇ ਬ੍ਰਕਸਲ ਗਏ ਹੋਏ ਆ ਬੈਲਜੀਅਮ ਦੇ ਵਿੱਚ। ਅਤੇ ਇਸ ਤੋਂ ਇਲਾਵਾ ਇਹਨਾਂ ਨੇ ਦੱਸਿਆ ਵੀ ਸਾਨੂੰ ਬਿਜਲੀ ਤੋਂ ਇਲਾਵਾ ਪੈਨਸ਼ਨ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ, ਇਹ ਵੀ ਕੰਮ ਅਸੀਂ ਰਿਸੋਲਵ ਕਰਨਾ ਹੁਣ ਬਹੁਤ ਜਲਦ। ਇਸ ਤੋਂ ਇਲਾਵਾ ਰੈਜੀ ਚਿੱਤਰ ਦਿਨ ਆਂਸਰ ਦੇ ਉੱਤੇ ਅਸੀਂ ਧਿਆਨ ਦੇਣਾ ਆ, ਇਹ ਜਿਹੜਾ ਰੈਤ ਚਿੱਤਰ ਦਿਨ ਆਂਸਰ ਇਹਨੂੰ ਅਸੀਂ ਚੇਂਜ ਕਰਨਾ ਆ, ਜਿੰਨਾ ਵੀ ਹੈਗਾ ਦੁਬਾਰਾ ਅਸੀਂ ਇਹਨੂੰ ਦੇਖਾਂਗੇ ਇੱਕ ਵਾਰ ਫਿਰ ਤੋਂ ਚੈੱਕ ਕਰਾਂਗੇ ਅਤੇ ਜੋ ਜੋ ਚੇਂਜ ਕਰਨ ਵਾਲੀਆਂ ਚੀਜ਼ਾਂ ਉਹ ਚੇਂਜ ਕਰਾਂਗੇ ਅਸੀਂ। ਇਸ ਤੋਂ ਬਾਅਦ ਵੀਰ ਉਹ ਗੱਲ ਕਰਦੇ ਹਾਂ ਕੁਝ ਕਮੈਂਟ ਜਿਹੜੇ ਆਪਣੇ ਵੀਰ ਵੱਲੋਂ ਸਾਨੂੰ ਕੀਤੇ ਗਏ ਆ। ਉਹਦੇ ਵਿੱਚ ਇੱਕ ਵੀਰ ਦਾ ਸਵਾਲ ਸੀਗਾ ਜਿਹੜੀ ਪੁੱਛ ਰਹੀ ਸੀ ਚਿੱਤਰ ਦਿਨ ਆਂਸਰ ਨੂੰ ਲੈ ਕੇ, ਉਹ ਕਹਿ ਰਹੀ ਸੀ ਭਾਜੀ ਵੀ ਜੇਕਰ ਅਸੀਂ ਚਿੱਤਰ ਦਿਨ ਆਂਸਰ ਇਸ ਸਾਲ ਦਸੰਬਰ ਤੋਂ ਪਹਿਲਾਂ ਜਮ੍ਹਾਂ ਕਰਾ ਦਈਏ ਤਾਂ ਸਾਡਾ ਜਿਹੜਾ ਟਾਈਮ ਹੈ 2 ਸਾਲ ਦਾ ਰਹਿਣਾ ਆ, ਸਾਨੂੰ ਲੱਗੇਗਾ 2 ਸਾਲ ਦੇ ਸਾਡਾ ਟਾਈਮ 4 ਸਾਲ ਦਾ ਹੋ ਜਾਣਾ। ਸੋ ਨਹੀਂ ਜੀ, ਤੁਹਾਡਾ ਜਿਹੜਾ ਟਾਈਮ ਹੈ ਉਹ ਜਿਹੜਾ 2 ਸਾਲ ਦਾ ਰਹਿਣਾ ਹੈ ਜੇ ਤੁਸੀਂ ਦਸੰਬਰ ਤੋਂ ਪਹਿਲਾਂ ਜਮ੍ਹਾਂ ਕਰਾਉਂਦੇ ਹਾਂ। ਅਤੇ ਬਾਕੀ ਇਹ ਗੱਲ ਪੱਕੀ ਨਹੀਂ ਹੈਗੀ ਵੀ ਹਲੇ ਦਸੰਬਰ ਤੋਂ ਬਾਅਦ ਸਰਕਾਰ ਨੇ ਚਿੱਤਰ ਦਿਨ ਆਂਸਰ ਟਾਈਮ ਬਦਲ ਦੇਣਾ, ਹੋ ਸਕਦਾ ਸਰਕਾਰ ਸਾਲ ਬਾਅਦ ਚੇਂਜ ਕਰੇ ਜਾਂ ਹਲੇ 2 ਸਾਲਾਂ ਬਾਅਦ ਚੇਂਜ ਕਰੇ। ਸੋ ਹਲੇ ਸਰਕਾਰ ਦੇ ਕੋਲ 5 ਸਾਲ ਹੈ ਅਤੇ ਇਹਨਾਂ ਸਾਲਾਂ 'ਚ ਵਿੱਚ ਸਰਕਾਰ ਨੇ ਹੌਲੀ ਹੌਲੀ ਚੇਂਜਿੰਗ ਕਰਨੀ ਹੈ। ਪਰ ਅਸੀਂ ਉਮੀਦ ਇਹ ਕਰਦੇ ਹਾਂ ਸਰਕਾਰ ਚਿੱਤਰ ਦਿਨ ਆਂਸਰ ਟਾਈਮ ਨਾ ਚੇਂਜ ਕਰੇ, ਜਿਹੜੇ 2 ਸਾਲ ਚੱਲਦੇ ਪਏ ਆ ਇਹੀ ਰਹਿਣ ਦੇਵੇ, ਪਰ ਫਿਰ ਵੀ ਜਿਹੜੇ ਜੋ ਕੰਮ ਪਹਿਲਾਂ ਹੋ ਕੇ ਹਟਿਆ ਆ ਪਾਸਟ ਦੇ ਵਿੱਚ ਉਹ ਸਰਕਾਰ ਕਰ ਸਕਦੀ ਹੈ। ਅਤੇ ਬਾਕੀ ਜੇਕਰ ਤੁਸੀਂ 2 ਸਾਲ ਦਾ ਪੀਰੀਅਡ ਵਿੱਚ ਅਪਲਾਈ ਕਰਦੇ ਆ ਤੁਹਾਨੂੰ 2 ਸਾਲ ਦਾ ਹੀ ਟਾਈਮ ਜਿਹੜਾ ਆ ਲੇਜੀ ਦੇ ਹਿਸਾਬ ਨਾਲ ਲੱਗਦਾ ਆ, ਅਤੇ ਜੇਕਰ ਤੁਸੀਂ 4 ਸਾਲ ਦੇ ਵਿੱਚ ਪੀਰੀਅਡ 'ਚ ਅਪਲਾਈ ਕਰਦੇ ਆ ਤਾਂ ਫਿਰ ਤੁਹਾਨੂੰ 4 ਸਾਲ ਦਾ ਟਾਈਮ ਹੈ। ਜੇਕਰ ਤੁਸੀਂ 2 ਸਾਲ ਦੇ ਵਿੱਚ ਤੁਹਾਡਾ 2 ਸਾਲ ਦਾ ਟਾਈਮ ਹੈ ਅਤੇ ਤੁਸੀਂ ਉਸ ਤੋਂ ਬਾਅਦ ਆਪਣਾ ਵਕੀਲ ਜਿਹੜਾ ਕਰ ਸਕਦੇ ਤੁਹਾਨੂੰ ਨਹੀਂ ਆਈ ਹਾਲੇ ਤੱਕ। ਇਸ ਤੋਂ ਬਾਅਦ ਜੇ ਆਪਣੇ ਹੋਰ ਕਈ ਵੀਰਾਂ ਸਵਾਲ ਜਿਹੜੇ ਵਿੱਚ ਆਪਣੇ ਪੁੱਛ ਰਹੇ ਸੀ ਵੀਰ ਜਿਹੜੇ ਭਾਅ ਜੀ ਕੱਚੇ ਬੰਦੇ ਇੱਥੇ, ਉਹਨਾਂ ਦਾ ਹੁਣ ਕੀ ਬਣੇਗਾ? ਸੋ ਕੱਚੇ ਬੰਦਿਆਂ ਬਾਰੇ ਵੀ ਸਰਕਾਰ ਨੇ ਵੀ ਹੁਣ ਤੱਕ ਕੋਈ ਅਪਡੇਟ ਨਹੀਂ ਦਿੱਤੀ ਹੈਗੀ, ਅਤੇ ਬਾਕੀ ਅਸੀਂ ਇਹ ਉਮੀਦ ਕਰਦੇ ਹਾਂ ਵੀ ਸਰਕਾਰ ਕੋਈ ਜ਼ਿਆਦਾ ਸਖਤ ਰੂਲ ਨਾ ਲਵੇ ਕਿਉਂਕਿ ਜਿਹੜੇ ਇੱਥੇ ਕੱਚੇ ਬੰਦੇ ਵੀ ਹੈਗੇ ਆ, ਕੋਸ਼ਿਸ਼ ਕਰੇ ਸਰਕਾਰ ਵੀ ਉਹਨੂੰ ਪੱਕਾ ਕਰਨ ਦੀ। ਅਤੇ ਬਾਕੀ ਜੇਕਰ ਕੋਈ ਵੀ ਨਵੀਂ ਇਨਫੋਰਮੇਸ਼ਨ ਆਪਾਂ ਨੂੰ ਮਿਲੇਗੀ ਤਾਂ ਆਪਾਂ ਤੁਹਾਨੂੰ ਦੱਸ ਦੇਵਾਂਗੇ ਜ਼ਰੂਰ। ਅਤੇ ਇਮੀਗ੍ਰੇਸ਼ਨ ਬਾਰੇ ਜਿਹੜੇ ਵੀਰ ਪੁੱਛ ਰਹੇ ਸੀਗੇ, ਇਮੀਗ੍ਰੇਸ਼ਨ ਦੀ ਸਰਕਾਰ ਨੇ ਹਲੇ ਵੀਰ ਕੋਈ ਅਪਡੇਟ ਨਹੀਂ ਦਿੱਤੀ ਹੈਗੀ, ਸੋ ਹਲੇ ਥੋੜ੍ਹੇ ਦਿਨ ਹੀ ਹੋਏ ਆ ਬਣੇ ਨੇ ਸਰਕਾਰ ਨੂੰ, ਅਤੇ ਹੋ ਸਕਦਾ ਇਸ ਮਹੀਨੇ ਦੇ ਐਂਡ ਤੱਕ ਜਾਂ ਕੋਈ ਅਗਲੇ ਕੁਝ ਹਫ਼ਤਿਆਂ ਤੱਕ ਸਰਕਾਰ ਇਨਫੋਰਮੇਸ਼ਨ ਦੇ ਦੇਵੇ ਇਮੀਗ੍ਰੇਸ਼ਨ ਦੀ। ਪਰ ਪਹਿਲਾਂ ਤਾਂ ਸਰਕਾਰ ਦਾ ਜਿਹੜਾ ਮੇਨ ਫੋਕਸ ਜਿਹੜਾ ਆ ਉਹ ਜਿਹੜੇ ਇੱਥੇ ਦੇ ਜਿਹੜੇ ਰੇਟ ਵੱਧ ਰਹੇ ਆ, ਬਿੱਲਾਂ ਦੇ ਰੇਟ ਵੱਧ ਰਹੇ ਆ, ਇਹਨਾਂ ਨੂੰ ਲੈ ਕੇ ਆ, ਪੈਨਸ਼ਨ ਨੂੰ ਲੈ ਕੇ ਆ, ਜਿਹੜੇ ਚਿੱਤਰ ਦੇ ਨਾਲ ਸਾਨੂੰ ਲੈ ਕੇ ਆ। ਸੋ ਇਹ ਜਿਹੜੇ ਕੰਮ ਆ ਹੁਣ ਪਹਿਲਾਂ ਸਰਕਾਰ ਕਰੇਗੀ। ਅਤੇ ਬਾਕੀ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਕਿਉਂਕਿ ਇਹਦੇ ਉੱਤੇ ਅਸੀਂ ਜਿਹੜੀ ਖਬਰਾਂ ਆ ਜੋ ਵੀ ਨਵੀਂ ਇਨਫੋਰਮੇਸ਼ਨ ਆਉਂਦੀ ਤੁਹਾਨੂੰ ਆਪਾਂ ਲਗਾਤਾਰ ਜਿਹੜੀ ਦੇ ਦੀ ਆ। ਇਸ ਤੋਂ ਇਲਾਵਾ ਜੀ ਅੱਜ ਮੌਸਮ ਜਿਹੜਾ ਕਾਫੀ ਖਰਾਬ ਰਿਹਾ ਕਈ ਇਲਾਕਿਆਂ ਵਿੱਚ, ਜਿਹੜੇ ਅਲਰਟ ਜਾਰੀ ਸੀਗਾ ਅਤੇ ਸੜਕਾਂ ਉੱਤੇ ਕਾਫੀ ਪਾਣੀ ਵਗੈਰਾ ਅੱਜ ਆਇਆ। ਬਾਕੀ ਕੱਲ੍ਹ ਨੂੰ 6 ਤਰੀਕ ਹੈ ਅਤੇ ਕੱਲ੍ਹ ਵਾਸਤੇ ਯੈਲੋ ਅਲਰਟ ਫਿਰ ਤੋਂ ਜਾਰੀ ਹੈ 6-7 ਸਟੇਟਾਂ ਦੇ ਵਿੱਚ, ਇਹਨਾਂ ਵਿੱਚ ਕਲਾਬਰੀਆ, ਮੁੜੀਜ਼ੇ, ਪੂਲੀਆ, ਕੰਪਾਨੀਆ, ਸਿਸ਼ੀਲੀਆ, ਬਰੂਸੋ, ਬਾਜ਼ਲੀਕਾਤਾ ਸ਼ਾਮਲ ਆ। ਇਸ ਤੋਂ ਬਾਅਦ ਜੀ ਗੱਲ ਕਰੀਏ ਇੱਕ ਹੋਰ ਘਟਨਾ ਦੀ। ਜਾਂਦੇ ਜਾਂਦੇ ਇੱਕ ਛੋਟਾ ਬੱਚਾ ਸੀਗਾ ਜੀ ਕੁਝ ਕੁ ਮਹੀਨਿਆਂ ਦਾ, ਅਤੇ ਜਿਹੜਾ ਕਿ ਇਹਨਾਂ ਦੇ ਵਿੱਚ ਰਹਿਣ ਵਾਲਾ ਸੀਗਾ ਕਾਤੇਨਾਊਆ ਦੇ ਵਿੱਚ। ਅਤੇ ਇਸ ਫੈਮਿਲੀ ਜਿਹੜੇ ਆ ਜੀ ਕੁਝ ਆਪਣੇ ਫਰੀਤੀ ਜਿਹੜੇ ਹੁੰਦੇ, ਜਿਹੜੇ ਤਲਣ ਵਾਲੀਆਂ ਚੀਜ਼ਾਂ ਹੁੰਦੀਆਂ, ਪਤਾਤੇ ਵਗੈਰਾ, ਚਿਪਸ, ਉਹ ਬਣਾ ਰਹੇ ਸੀਗੇ ਅਤੇ ਤੇਲ ਸੀਗਾ ਕਾਫੀ ਉਬਲਦਾ ਉਹਦੇ ਵਿੱਚ ਜਿਸ ਭਾਂਡੇ 'ਚ ਬਣਾ ਰਹੇ ਸੀਗੇ। ਅਤੇ ਉਹਦੇ ਵਿੱਚ ਜਿਹੜਾ ਬੱਚਾ ਸੀਗਾ ਜੀ ਉਹਦੇ ਚਾਹਣੇ ਕੋਈ ਬੱਚਾ ਪਤਾ ਨਹੀਂ ਕਿੱਦਾਂ ਉਸ ਭਾਂਡੇ ਦੇ ਵਿੱਚ ਉਸ ਜਿਹੜੀ ਟ੍ਰੇ ਸੀਗੀ ਉਹਦੇ ਵਿੱਚ ਬਲ ਗਿਆ, ਜਿਹਦੇ ਕਰਕੇ ਬੱਚਾ ਜਿਹੜਾ ਸੀਗਾ ਗਰਮ ਤੇਲ ਹੋਣ ਦੇ ਕਾਰਨ ਬਿਲਕੁਲ ਸੜ ਗਿਆ ਅਤੇ ਹਾਲਾਤ ਬਹੁਤ ਖਰਾਬ ਆ। ਅਤੇ ਜਿਹੜੇ ਨਾਲ ਦੇ ਜਿਹੜੇ ਹੋਰ ਸੀਗੇ ਕੰਮ ਕਰਦੇ ਉਹਨਾਂ ਦੇ ਵੀ ਕਾਫੀ ਜਿਹੜੇ ਤੇਲ ਦੇ ਛਿੱਟੇ ਪਏ, ਜਿਹਦੇ ਕਰਕੇ ਉਹਨਾਂ ਦਾ ਨੁਕਸਾਨ ਕਾਫੀ ਹੋਇਆ। ਅਤੇ ਬਾਕੀ ਇਹ ਹੈਗੀਆਂ ਜੀ ਆਪਣੀਆਂ ਕੁਝ ਨਵੀਆਂ ਖਬਰਾਂ। ਮਿਲਦੇ ਹਾਂ ਹੁਣ ਕੱਲ੍ਹ ਦੀ ਅਪਡੇਟ ਦੇ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਤੁਸੀਂ ਵੀਡੀਓ ਦੇਖੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।